ਸਤਿ ਸ਼੍ਰੀ ਅਕਾਲ ਜੀ ਸਾਰੇ ਵੀਡੀਓ ਦੇਖ ਰਹੇ ਦੋਸਤਾਂ ਮਿੱਤਰਾਂ ਨੂੰ। ਤੇ ਆਪਣਾ ਇਹ ਚੈਨਲ ਆ ਜਸਨ ਫਾਰਮ ਦੇ ਨਾਮ ਤੇ ਹੁਣ ਆਪਾਂ ਇਹ 'ਤੇ ਵੀਡੀਓ ਪਾਇਆ ਕਰਾਂਗੇ। ਤੇ ਸਾਰੇ ਨੇ ਵੀ ਇਹਨੂੰ ਦੇਖ ਰਹੇ ਮਿੱਤਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਇਹਨੂੰ। ਤੇ ਅੱਜ ਆਪਾਂ ਇਹ ਪਾ ਰਹੇ ਹਾਂ ਟਰਾਲੇ ਆਪਣੇ, ਤੇ 2 ਟਰਾਲੇ ਪਹਿਲਾਂ ਪਾ ਚੁੱਕੇ ਹਾਂ ਤੇ ਤੀਜਾ ਟਰਾਲਾ ਲੱਗਿਆ ਭਰਨੇ ਵਾਸਤੇ। ਤੇ ਇੱਧਰ ਆਪਣੇ ਆਹ ਭਰੇ ਖੜੇ ਨੇ 2 ਟਰਾਲੇ ਸੈਲੇਜ ਦੇ। ਤੇ ਬਾਕੀ ਇੱਕ ਉਹ ਕੈਂਟਰ ਹੋਰ ਆਈ ਆਪਣੇ ਹੁਣ ਫਾਰਮ 'ਤੇ ਲੋਡ ਹੋਣ ਵਾਸਤੇ। ਤੇ ਆ ਆਪਣਾ ਪਾਲੂ ਬਾਈ ਜਾ ਰਿਹਾ ਆਪਣਾ ਵਰਕਰ ਨੇ ਆਪਣੇ ਇਹ। ਤੇ ਹੁਣ ਆਪਾਂ ਇਹ ਕੈਂਟਰ ਲੋਡ ਕਰਨੀ ਆ ਤੇ ਅੱਗੇ ਆਪਣੇ ਟਿੱਪਰ ਆਇਆ, ਟਿੱਪਰ ਨੂੰ ਆਪਾਂ ਹੁਣ ਭਰਨਾ ਹੈ। ਇਹ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਨੂੰ ਧੰਨਵਾਦ। ਤੇ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ।